کریم کافی موجود ہیں. دو سفر المظفر آزاد کلونی میں میں سے اعزام منعقد ہوگی. ملک کے نام علماء مذاکرین خطا فرمائیں گے. 10 سفر کو کلے والا شہیدہ میں میں سے اعزام منعقد ہوگی. 15 کو مرکزی امام بارگاہ, 15 ربیع الاول کو مرکزی امام بارگاہ میں سے اعزام منعقد ہوگی. کل 27 کو جوگی محلہ میں چوک پر علامہ سید ریاض حسین شاہ صاحب رضوی وہ خطا فرمائیں گے. بلا تاخیر دعوت خطاب دے رہا ہوں. زینت الزاکرین جناب حسن رضا حاشم صاحب کہ وہ اپنے خصوص انداز میں فضائل و مصائب آل محمد پر بیان فرمائیں. ان کی آمد پر نعرہ تکبیر اللہ اکبر, نعرہ رسالت, نعرہ حیدری. جو صاحبان پیچھے ہیں آگے جگہ بن گئی ہے, مہربانی کر کے پیچھے آنے والوں کی سہولت کے لیے تھوڑا تھوڑا صلوات پڑھتے ہوئے آگے آ جائیں. برائے خوشی دیے محمد اہل بیت محمد بلان تر صلوات. ان کے بعد پڑھنے والے علماء ذاکرین ذاکر عمران خادم بجلی, ذاکر شہنشاہ عباس نقوی, داؤد علی اون, ذاکر سکلین عباس چوہان اور قاری یاسین صاحب, علامہ عاطف نقوی صاحب آفتر گودا انشاءاللہ آنے والے ذاکروں میں اور علماء میں خطاب فرمائیں گے. برائے خوشنودیے محمد و اہل بیت محمد بلان تر صلوات. بسم اللہ الرحمن الرحیم. بنبیین نربیین ورسولین مدنیین بے اخیہی اسد اللہ مسمان بے علیین و بنوہا بتولین بے والدتاؤ والسبتائے والشبلائے ہما نجل زکی و بے سجاؤ دے و بے اللہ باکرے والصادق حقا و بے مساؤ و رزاؤ وتقیاں و نقیاں و بزلس کرے والحجات لکائیں بالحق الذی یضرب مصائف بحکم ذلیاں بے تقبل بے قبولین حسن البدوانا بے علیاں بے علیاں بے علی یا صاحب زمان ادرکنا بے حق دم اللہ فضل و شہدائے اللہم صلی علی محمد و آل محمد صلوات. نعرہ تکبیر. پیچھے مومن بیٹھے ہیں تھوڑا اگا جا کو ماحول بنے مجلس دا مراد انہوں نے پیچھے بیٹھے تھے اگے آ جا مجلس مولا دی سنن آئے ہو تو ماحول تو بنا ہونا. نعرہ تکبیر, نعرہ تکبیر, نعرہ رسالت, نعرہ رسالت, نعرہ حیدری, نعرہ حیدری, صلوات بواز بلند پڑھو. اللہم صل علی محمد و آل محمد. کائنات دا خالق تواڈا ٹورا یا منظور فرماو سادات دا صف ماتم وچھایا اپنی بارگاہ وچ قبول فرماو. ہر مومن موالی نو مولا ہر تکلیف پریشانی تو محفوظ فرما دے. ہر مومن موالی نو
اللہ حج و زیارات نصیب فرما، سادات دے ویڑے قیامت تک وستے رہے، ہر مومن موالی نو مولا سلامت رکھے، مومنہ دے بچیاں دی مولا زندگی دراز فرماون، میں حقیر دی نوکری اپنی بارگاہ ہچ قبول فرماون۔ ساری پہلی تے آخری بہت بڑی دعا ہے، ساڈے بارے میں امام زمانہ دا جلد ظہور فرمایا، بابا جی تھے آمنے والے، اوکے بسم اللہ اجازت ہے، میں کیا بیان کروں گا تیری شان یا علی، مولا تم سلامت رکھے، میری بابا جی طاقت ہی نہیں، اوقات ہی نہیں، بسات ہی نہیں، میں کیا بیان کروں گا تیری شان یا علی، یزدان جب ہے تیرا مدا خان یا علی، سبحان اللہ۔ میں کیا بیان کروں گا تیری شان یا علی، یزدان جب ہے تیرا مدا خان یا علی، ہر چہرے کو دیکھتا ہوں تیرا ذکر چھیڑ کر، ہر چہرے کو دیکھتا ہوں تیرا ذکر چھیڑ کر، ہے تیرا ذکر نسل کی پہچان یا علی، سبحان سبحان اللہ۔ بابا جی غلط روش پہ چلیں یہ ہمارا کام نہیں، غلط روش پہ چلیں یہ ہمارا کام نہیں، بھائی کام ان کا ہے جن کا علی امام نہیں، سبحان اللہ۔ غلط روش پہ چلیں یہ ہمارا کام نہیں، کام ان کا ہے جن کا علی امام نہیں، الحمدللہ ہم اپنے ملک کی مٹی سے پیار کرتے ہیں، کیوں ابو تراب کے نوکر ہیں، نمک حرام نہیں، سبحان اللہ سبحان اللہ۔ تم بسم اللہ، تم بغض کے زینے سے اتر کیوں نہیں جاتے، تم بغض کے زینے سے اتر کیوں نہیں جاتے، جس سمت ہیں سلمان ادھر کیوں نہیں جاتے، سبحان اللہ سبحان اللہ۔ تم بغض کے زینے سے اتر کیوں نہیں جاتے، جس سمت ہیں سلمان ادھر کیوں نہیں جاتے، کتوں کی طرح جینا بھی کیا جینا ہے، کتوں کی طرح جینا بھی کیا جینا ہے، ہے بغض علی دل میں تو مر کیوں نہیں جاتے، سبحان اللہ سبحان اللہ۔ مولا تو سلامت رکھے، میں مجلس قصیدے تو شروع کریں، لیکن بھائی نے بار بار حکم دیتے مصدق لازمی پڑھنا، اجازت ہو تو بابا چار بین سنا تو مولا پوری زندگی دراز کرو، مل کے سلوات پڑھو بابا، اعوذ باللہ من الشیطان الرجیم، بسم اللہ الرحمن الرحیم، الحمد للہ رب العالمین، الصلاۃ والسلام علی اشرف الانبیاء والمرسلین، صلوات وختم النبی جی
وَمَا أَرْسَلْنَاكَ إِلَّا رَحْمَةً لِلْعَالَمِينَ صلوات عابد کو رات رو آ گئے دربار بسم اللہ کراں حسین دی ماں راضی ہوں گے بسم اللہ کرم بابا عابد کو رات رو آ گئے دربار شاہ مرحبا آفرین آفرین بسم اللہ کرم عابد کو رات رو آ گئے وہ دربار شام دے سفر تنگ دے وہ بازار بسم اللہ کرا بابا بھول سننا زندگی ساری وہ نروار بسم اللہ بسم اللہ کریں ہر قیدی دا وہ کوئی جرم ہوندا ہے بے جرم دا نام سجا دے وہ گھن ماما آیا گیا شام دے وچ تے عباس دے قتل دے کرم بابا جی لکڑی بنا جی لکڑی بنا ہر قیدی دا وہ کوئی جرم ہوندا ہے بے جرم دا نام سجا دے وہ گھن ماما آیا گیا شام دے وچ تے عباس دے قتل دے ہر قیدی دا وہ کوئی جرم ہوندا ہے میں جرم دا نام سجا دے وہ گھن ماما آیا گیا شام دے وچ تے عباس دے قتل دے بسم اللہ کرم بابا جی نو کرم
ਹਰ ਕੈਦੀ ਦਾ ਉਹ ਕੋਈ ਜੁਰਮ ਹੁੰਦਾ ਮੈਂ ਜੁਰਮ ਤਨਾਮ ਸਜਾ ਦੇ ਉਹ ਘਿਨ ਮਾਵਾਂ ਆ ਗਿਆ ਸ਼ਾਮ ਦੇ ਵਿੱਚ ਤੇ ਅਬਾਸ ਦੇ ਕਤਲ ਦੇ ਸ਼ਾਮ ਦੇ ਵਿੱਚ ਤੇ ਅਬਾਸ ਦੇ ਕਤਲ ਦੇ ਸੈਦਾ ਤਾਂ ਹੁਣ ਕੋਈ ਨਹੀਂ ਵਾਰਸ ਬਿਵਾਰ ਸਦਾ ਕੀਤੀ ਕਈ ਵਾਰੀ ਫਰਿਆਦ ਉਹ ਮੇਰੇ ਪੁੱਤਰ ਨੂੰ ਬੇਸ਼ੱਕ ਕਤਲ ਚਗਾਰ ਮੇਰੀ ਭੈਣ ਨੂੰ ਕਰਿਆ ਪੁੱਤਰ ਨੂੰ ਬੇਸ਼ੱਕ ਕਤਲ ਚਗਾਰ ਮੇਰੀ ਭੈਣ ਨੂੰ ਕਰਿਆ ਦੁਆ ਮੰਗੀ ਕਰ ਪੰਜ ਪੁੱਤਰ ਆਉਣੀ ਧੀ ਜ਼ਰੂਰ ਆਉਣੀ ਜਿਹੜਾ ਬੰਦਾ ਹੁਸੈਨ ਦੀ ਮਜਲੇ ਸੱਚ ਬੈਠਾ ਤੇ ਧੀ ਵੀ ਰੱਖਦਾ ਹੱਥ ਬਣ ਕੇ ਮਿੰਨਤ ਕਰੇ ਨਾ ਪੁੱਤਰਾਂ ਨਾਲੋਂ ਧੀ ਦੀ ਕਦਰ ਢੇਰ ਕਰੇ ਧੀ ਦੀ ਕਦਰ ਵੇਖਣੀ ਚਾਰ ਸ਼ਾਮ ਨੂੰ ਜਦੋਂ ਘਰ ਬਣ ਇੱਕ ਵਾਰੀ ਪੁੱਤ ਨੂੰ ਜਿਣਕ ਸ਼ਰੀਫ ਸੀ ਉਸੇ ਨਾਲ ਜਦੋਂ ਧੀ ਨੂੰ ਜਿਣਕ ਦੱਸੈ ਸਰ ਜਿਕਾ ਕਰਕੇ ਆਖੇ ਬਾਬਾ ਜਿਣਕਾ ਜੁੜੇ ਮੈਂ ਚੋਖਾ ਬਾਬਾ ਜੀ ਤਰਾ ਧੀਆਂ ਜ਼ਮਾਨੇ ਤੇ ਐਸੀਆਂ ਗੁਜ਼ਰੀਆਂ ਜਿਹੜੀਆਂ ਪਿਓ ਨੂੰ ਬਹੁ ਪਿਆਰੀਆਂ ਪਹਿਲੀ ਧੀ ਨਬੀਆਂ ਦੇ ਸੁਲਤਾਨ ਦੀ ਦੂਜੀ ਵਲੀਆਂ ਦੇ ਸੁਲਤਾਨ ਦੀ ਤੀਜੀ ਗਰੀਬਾਂ ਦੇ ਸੁਲਤਾਨ ਦੀ ਬਾਬਾ ਜਿਤਨੀਆਂ ਪਿਆਰੀਆਂ ਉਤਨੀਆਂ ਜ਼ਖਮੀ ਡੇਰਾ ਪਹਿਲੀ ਧੀ ਦਾ ਪਾਸਾ ਜ਼ਖਮੀ ਆਈ ਦੂਜੀ ਦਾ ਸਰ ਪਹਿਲੀ ਧੀ ਨੂੰ ਮੁਸਲਮਾਨਾਂ ਦਰਵਾਜ਼ੇ ਤੇ ਮਾਰਿਆ ਦੂਜੀ ਨੂੰ ਛੱਤਰੀ ਸ਼ਹਿਰਾਂ ਚ ਮਾਰਿਆ ਨੇ ਤੀਜੀ ਦੀ ਆਪਣੀ ਕਿਸਮਤ ਕਬਰ ਤਾਈਂ ਮੁਸਲਮਾਨ ਮਰਿੰਦੇ ਪਹਿਲੀ ਧੀ ਨੂੰ ਮੁਸਲਮਾਨਾਂ ਇਤਨਾ ਮਾਰਿਆ
हुसैन ने दी मदद जान पिया दना ना कहना चचकाई हो जाई माँ विखा जड़ी औलाद तू मुंह लुकाई दी हो ना ना तेरे उमतियां मेरी माँ नु इतना मारे है मुंह लुका के बांधी है वाह भाई वाह वाह भाई वाह वाह भाई वाह दूजी ने इतना मारिया ने जदा शाम चुका एदा निभा के वली मदीने दी औरत दिए सर तू हाथ क्यों ना चेंदी बीबी रो क्या दिए मेरा सर जख्मी है आदि की मैं जख्मी होया बीबी आदि मेरी चादर लाया ने औरत आदि चादर लावन सर जख्मी नहीं होते बीबी रो क्या दिए तेन पता नहीं मेरे भिराज मार गया है उन्हें कोई हथ ना लाई है उन्होंने दिया बाबा जी त्रीजी थी कारबला तो लैके शाम तई मरेंदे एक मोड़ तक सिपाही शिमर आदे बच्चे तो दुए इस बच्चे नु ज्यादा क्यों मरे मैं आदे दे मारन मेरा मकसद पूरा होंदा केड़ा मकसद आदा तेन पता नहीं दामिया लदे हुसैन दा सजदा दिता है मैं हुसैन नु तेरा दरबा मारिया है हुसैन तस्वी नहीं छोड़ी जिदा इसे बच्ची दा हाथ नाप गए मैं तमाचा मारी आई हुसैन सजदा जाए कल मार क्या गई मेरा मैं केड़ा गरीब हुसैन भी राजी होंगे माँ हुसैन बादशाह की तुहाडी मुकान मंजूर फरमावे सादात दे वेड़े कियामत तक वसदे रहन हर मोमिन मवाली नू मौला हर तकलीफ परेशानी तो महफूज फरमावे हर मोमिन मवाली नू अल्लाह हज ज़ियारत नसीब फरमावे हर मोमिन मवाली नू अल्लाह आले मुहम्मद दी मारफत अता फरमावे सादात दे वेड़े कियामत ते वसदे रहन मौला हुसैन बादशाह दे सदके हर मोमिन दी दुआ कबूल फरमावे सादात दे सफे माता मिछाए मंजूर फरमावे इस दे बदले मौला इन्हां नूं वसीयत इसका दा साडे हकीकी वारिस दा जल ज़हूर फरमावे सलवात बाबा ज़ेबुलम अल्लाहुम्मा सल्ले अला मुहम्मद खुश किस्मत ओ इंसान है जिन दा अली जी इमाम इजाजत है मैं जनाब ने सोना जी कसीदा सुनावा अली इमाम अच्छा मैंने पहले ये दसो मैनू स्पीकर की समझ कोई नहीं पी आती साउंड की तुहानू आवाज़ ही समझ आती पी सारियां नू शोर बड़ा है समझ नहीं शोर है आवाज़ मैं तो समझ कोई नहीं आती भाई चलो बहरहाल मेरी तो बाबा जी नौकरी ड्यूटी है हाँ अली इमाम सिर्फ शियां तो सुनियां तो नहीं अली इमाम पूरी कायनात का इमाम हाँ हूँ ठीक है हूँ ठीक है इको इको बिल्कुल कम कर हाँ जिंदगी दराज है जी क्या दिन मैं एक दी आवाज़ खोल इको बंद कर चा मौला जिंदगी करी अली इमाम सिर्फ शियां तो सुनिया दा नहीं अली इमाम पूरी कायनात का इमाम अगो हर कहंदे ज़र्फ दी बात है कोई मन लग तवती अली अली है ठीक है इन्हां दे बारे सोचना नहीं चाहिए इन्हां नू मन लगना चाहिए एडे करीम ते एडे लजपाल इंसान दी गुरबत नहीं वेदे बाबा जी जायदाद ही नहीं वेदे बस नीयत पसंद आवने कहनो मां च सदे दे बिस्मिल्लाह करो नीयत पसंद आवे कहनो नाना च सदे दे इन्हां दे दरवाजे ते तू सोने पिंड इन्हां दे दरवाजे दे मलाइक सवालिए इन्हां दे दरवाजे दे नबी सवालिए दर असल सानू मंगण दा वाली नहीं आया
اگر منگن دا والا ونے ات کریم اتنن اتنا عطا کریں دن وط نسلن نہیں منگنا پاؤں گا. سبحان اللہ سبحان اللہ سبحان اللہ. تینو آجی منگن دا والا وے تو پردہ غیبت چ بہ کے امام زمانہ تیرا منتظر ہے. میرے مولا تو فرما رہے ہیں کوئی علی والا منگے تے میں بہواں عطا کروں. زندگی دراز ہوئے تھوڑی قصیدہ میں جناب نو سخی باب الحوائج غازی بادشاہ دی عظمت سنا سناوا نا قصیدہ اللہ وسلم. زندگی دراز ہوئے ایک ربائی پڑھدا بابا جی ساری جنگ دی سرکی ہے اللہ کرے نو سمجھ آ ونے او دل آ وچ لجپال دے خط کھڑا چوندا ہاں لجپال دے خط کھڑا چوندا ہاں لگدا اے میں وت وت کھڑا چوندا ہاں. بابا جی لجپال دے خط کھڑا چوندا ہاں لگدا اے میں وت وت کھڑا چوندا ہاں چومیا اے علم دا پنجا انج لگدا اے عباس دے ہاتھ کھڑا چوندا ہاں. تھکو ہے نارا بے شک. زندگی دراز ہوئے چلو سمجھ آندی تو ایک روائی ہور چپڑیے. اے خاک نور تو گھٹ کوئی نہیں اے خاک نور تو گھٹ کوئی نہیں اوندا بغض فتور تو گھٹ کوئی نہیں میرے گھر تے علم ہے غازی دا میرا گھر کو تور تو گھٹ کوئی نہیں. سبحان اللہ سبحان اللہ بھائی سبحان اللہ. بھائی میدان صفین ہے اے او جنگ ہے بابا جی جس سے امیر کائنات دے سارے پتر موجود ہیں. اے ان قطار کھلن علی دے بچڑے تے امیر کائنات اس سرے تو ٹردے ٹردے کدی اس سرے تے لگے ویندے کدی اتھوں ٹہل دے ٹہل دے اس سرے تے لگے آدن. علی امام اپنے پتراں ٹہل ٹہل کے ان بدے ٹر دین جویں کو رئیس اپنی جاگیر ٹر دا. کائنات دے مالک نے سے کوئی شک نہیں. تو میرے مولا فرمایا اے جڑی صفین والی جنگ اے اج میرے پتر لڑ سن. تو حسنین بادشاہ بابے دے کول آئے بابا جی اجازت دے مولا فرمایا میں تو اپنے پتراں نوں آکھے بابا سائیں تیرے پتر ہیں. مولا فرمایا نہیں نہیں تسا محمد دے پترو میں اپنے نوں آکھے. اس لئے غازی بادشاہ بابے دے کول آئے قدمت ہاتھ لا کے بابا اجازت دے امیر کائنات مسکرا کے فرمایا عباس آج میں علی دا دل لے تیں علی دی جنگ ویکھاں. سبحان اللہ سبحان اللہ سبحان اللہ. زندگی دراز ہو بھائی نکلوز کرا بابا جی بھیراواں نے غازی نو سوار کیتا میدان سفینے عباس دے گھوڑے دا پہلا قدم آیا پرلی فوج چوں ایک ملون نو ان تقدیر پٹیا ساری جنگ دی سڑک کی وہ تقدیر وال لے آئی غازی دے سامنے آ کھلا تے غازی دے پاسے دیکھ کے آ دے تیرے تو حالی بچپن آئے تے میدان وچ کیویں آیو. مولا فرمایا میں آیا تو لڑنا آد اگے پہلے کتنی جنگاں لڑے ہیں. غازی بادشاہ فرمایا میری پہلی زیرو میٹر جنگ ہے. اس آکھیا وت میرے نال نہ لڑ. غازی مولا فرمایا کیوں نہ لڑا. اس آکھیا میں کئی لڑ چکا. تو غازی فرمایا لڑیا ہو سے میرے نال تا اج بھی لڑنا ہے. زندگی دراز ہوئے سلامت رہو. اچھا وعدہ ہے ٹھیک ہے جنگ لڑدا لیکن اپنا تعارف تو کرا. اچھا جڑا غازی بادشاہ نے تعارف کرائے جناب نو سناوا سارے دی توجہ ہے بھائی سنا بھی ہے. ماں بے دے وانگ دل رہ میں اللہ دے شہر دا شہر میں باپ دے وانگ دل رہ دے رہا میں اللہ دے شیر دے رہا میں باپ دے وانگ دے لے رہا میں اللہ دے شیر دے رہا میں باپ دے وانگ دے لے رہا میں اللہ دے شیر دے رہا میں.
سبحان اللہ سبحان اللہ. بسم اللہ کرنا بھائی سلامت رہو بھائی سلامت رہو بھائی سلام. نوکری پسند آندی پئی ہے میرا دل لے تعارف مورچا سنا وا بابے دے رنگ دلے سبحان اللہ بھائی زندگی دراز ہوئے. بسم اللہ بابا جی بسم اللہ علی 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 زندگی دراز ہوئی سلامت رہے بھائی ہر ایک ولی میں کہا نصیحت دے جنگ جو ڈھیر نرالا میں غازی علما والا میں غازی. بسم اللہ کرا بسم اللہ بابا جی بسم اللہ کرا سلامت رہو بھائی کرا انشاءاللہ زندگی ہے ضرور بھو جی ضرور ضرور میری زندگی ہے تو ماس انشاءاللہ. بسم اللہ کرا میرے مرشد دراز ہوئے بھائی سلامت رہو بھائی. اس اگلی گل کیتی ہے اے دس بھائی تیرے بابے دیا جنگا تو میں کافی ڈٹھیاں پریشان ہو گئے. بسم اللہ غازی بادشاہ دا تعارف کلا کرے زندگی دراز ہوئے آدھے تیرے بابے دیاں جنگاں میں کافی ڈٹھیاں. غازی مسکرا کے فرمایا وہ تو لڑے کیوں نہ ہے اور سکے سچ پوچھتا ویندا ہاں من لڑن پر ڈر بڑا لگدا ہے. غازی ایک گل تے جواب دے تیرا لڑن والا انداز اپنے یا بابے وانگ لڑدا ہے. غازی بادشاہ فرمایا اندازی میرا اپنا ہے جنگی میری پہلی ہے تے عام میں تین دساں جو سفین والی جنگ میں غازی لڑنی کیویں آ سبحان اللہ سبحان اللہ سبحان اللہ سبحان اللہ یالی یالی زندگی دراز ہوے سلامت رہو بھائی سمت دا رکھ والا میں غازی علما والا میں غازی. سبحان اللہ سبحان اللہ زندگی دراز ہوئے سلامت رہو بھائی. بسم اللہ بابا جی اس اگلی گل کیتی ہے یہ جڑے علی دے پوترے نوں سارے نوں میں جاندا اڈک وڈا پوترے نام او دا حسن ہے لیکن امیر حسن دے نام تے مشہور ہے. چھوٹا پوترے نام حسین ہے وہ تو بڑا کریم تے بڑا لجپال ہے. غازی فرمایا صرف گل یہ بھائی او بطول دے پوترے میں نوکر دا پوتر ادے رساں بطول دے پوتر تیرے نال پیار کتنا رکھ دین
ਤੇਰੇ ਨਾਲ ਮੁਹੱਬਤ ਕਿਤਨੀ ਰੱਖਦੇ ਨੇ। ਗਾਜ਼ੀ ਬਾਦਸ਼ਾਹ ਫਰਮਾਇਆ ਆ ਤੈਨੂੰ ਦੱਸਾਂ ਅਸਮਾਨ ਦੇ ਤਾਰੇ ਨਾ ਲੈ ਚੁੰਮਦੇ ਮੈਂ ਵੀ ਪਛਾਨੀ ਕੋ ਅਸਮਾਨ ਚੁੰਮਦੇ। ਸੁਭਾਨ ਅੱਲਾ ਸੁਭਾਨ ਅੱਲਾ ਭਾਈ ਸੁਭਾਨ ਅੱਲਾ। ਬਿਸਮਿਲ੍ਲਾ ਕਰਾਂ ਯਾਲੀ ਯਾਲੀ ਜ਼ਿੰਦਗੀ ਹੋਵੇ। ਬਿਸਮਿਲ੍ਲਾ ਕਰਾਂ ਭਾਈ ਸੁਭਾਨ ਅੱਲਾ ਹੈਦਰੀ ਜ਼ਿੰਦਗੀ ਦਰਾਜ਼ ਹੋਵੇ। ਬਾਬਾ ਜੀ ਇਸ ਅਗਲੀ ਗੱਲ ਕੀਤੀ ਹੈ ਜਿਹੜਾ ਤਾਰਫ ਕਰਾਏ ਸਮਝ ਤਾਂ ਮੈਨੂੰ ਅੱਗੇ ਹੀ ਬੜੀ ਆਈ ਖੜੀ ਹੈ, ਲੇਕਿਨ ਆਪਣਾ ਤਾਰਫ ਇਹਨੇ ਦਾ ਕਰਾਂ ਜੋ ਮੈਂ ਮੈਸ਼ਰ ਤਾਈਂ ਤੇਰਾ ਤਾਰਫ ਨਾ ਭੁੱਲਾਂ। ਤੋ ਗਾਜ਼ੀ ਮੁਸਕਰਾ ਕੇ ਫਰਮਾਇਆ ਜਦੋਂ ਤੋਂ ਉੱਠਣਾ ਹੀ ਕੋਈ ਨਹੀਂ ਬੋਲ ਸੇ ਕਿਵੇਂ, ਲੇਕਿਨ ਆ ਤੈਨੂੰ ਤਾਰਫ ਕਰਾਵਾਂ ਕਿਹੜਾ ਜਿਹੜੇ ਕਾਸ ਨੇ ਅੱਲਾ ਦੇ ਮੈਂ ਕੋ ਕਾਸ ਦੇ ਦੁਨੀਆ ਤੇ ਮੈਂ ਕੋ ਗਾਜ਼ੀ ਅਬਾਸ ਦੇ ਜਿਹੜੇ ਕਾਸ ਨੇ ਅੱਲਾ ਦੇ ਓ ਮੈਂ ਕੋ ਕਾਸ ਦੇ ਦੁਨੀਆ ਤੇ ਮੈਂ ਕੋ ਗਾਜ਼ੀ ਅਬਾਸ ਦੇ ਨਾਰੀ ਦੇ ਪਾਕ ਸਦਾਕਤ ਹਮੈਂ ਵਜਹੁਲਾ ਦੀ ਤਾਕਤ ਹੈ ਵਾਲਾ
ਪੁੱਛਦਾ ਪਿਓ ਦੇ ਕਾਤਲ ਤੂੰ ਕਿੱਥੋਂ ਦਫਨ ਕਰਾਂ ਮੈਂ ਜਿੰਦਾ ਨਹੀਂ ਉਹ ਜੇ ਮਿਲਿਆ ਜਿਹਦੀ ਛੱਤ ਕੋਈ ਨਹੀਂ ਸੂਰਜ ਉਭ ਰਿਹਾ ਤੇ ਧੁੱਪ ਚੜ੍ਹਿਆ ਦੋਵੇਂ ਪਿਓ ਪੁੱਤਰ ਉਸ ਦੀਵਾਰ ਦੇ ਸਾਏ ਤਲੇ ਵੱਜ ਬਹਿੰਦੇ ਹਨ ਤੇ ਜਦੋਂ ਸੂਰਜ ਢਲਦਾ ਹੈ ਵਤ ਉਸ ਦੀਵਾਰ ਦੇ ਸਾਏ ਤਲੇ ਪਰਚਾਵਣ ਤਾਂ ਆਉਂਦਾ ਕੋਈ ਨਹੀਂ ਬਾਬਾ ਜੀ ਸਾਰਾ ਸਾਰਾ ਦਿਨ ਪਿਓ ਪੁੱਤਰ ਇੱਕ ਬਹਿ ਨੂੰ ਬਹਿ ਕੇ ਪਰਚਾਉਂਦੇ ਹਨ ਅੱਲਾ ਜਾਣਦਾ ਹੈ ਇੱਕ ਦਿਨ ਉਸ ਦੀਵਾਰ ਦੇ ਸਾਏ ਤਲੇ ਬਹਿ ਕੇ ਕਰਬਲਾ ਤੋਂ ਲੈ ਕੇ ਸ਼ਾਮ ਤਾਈਂ ਜਿਤਨੇ ਨੁਕਸਾਨ ਹੋਏ ਉਹਨਾਂ ਨੁਕਸਾਨਾਂ ਨੂੰ ਦੋਵੇਂ ਪਿਓ ਪੁੱਤਰ ਗਿਣ ਕੇ ਪਹਿਰਾਉਂਦੇ ਹਨ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਸਹਿਣ ਰਾਜ਼ੀ ਹੁਣੇ ਸਹਿਣ ਰਾਜ਼ੀ ਹੁਣੇ ਸਹਿਣ ਰਾਜ਼ੀ ਹੁਣੇ ਇੱਕ ਸ਼ਾਮ ਦੀ ਵਸਤੀ ਔਰਤ ਜ਼ਿੰਦਾਨ ਦੇ ਦਰਵਾਜ਼ੇ 'ਤੇ ਆ ਖੜੀ ਹੈ ਬਾਬਾ ਜੀ ਦੋਵੇਂ ਹੱਥ ਮੱਥੇ 'ਤੇ ਰੱਖ ਕੇ ਆਦੀ ਕਹਿਦੀ ਮੇਰਾ ਸਲਾਮ ਹੋਵੇ ਇੰਝ ਰੱਤ ਭਰੀਆਂ ਅੱਖਾਂ ਸਾਫ ਕਰਕੇ ਆਦਾ ਮਾਈ ਮੇਰੇ ਹੀ ਸਲਾਮ ਹੋਵੇ ਸੱਯਦ ਆਦਾ ਮਾਈ ਕਿਵੇਂ ਆਈ ਹੱਥ ਬਣ ਕੇ ਆਦੀਏ ਇੱਕ ਹਸਰਤ ਲੈ ਆਈਆਂ ਸਵਾਲਣ ਬਣ ਕੇ ਆਈਆਂ ਰਾਤ ਰੋ ਕੇ ਆਦਾ ਸੋਚ ਕੇ ਸਵਾਲ ਕਰੇ ਮਦੀਨਾ ਨਹੀਂ ਇਹ ਸ਼ਾਮ ਹੈ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਆਦਿ ਇਹ ਮੰਗਦੀ ਕੁਝ ਨਹੀਂ ਮੇਰੀ 7 ਸਾਲ ਦੀ ਇੱਕ ਬੇਟੀ ਹੈ ਜਿਹੜੀ ਮੁੱਦਤ ਤੋਂ ਬਿਮਾਰ ਹੈ ਮੈਂ ਬੜੇ ਇਲਾਜ ਕਰਵਾਏ ਹੁਣ ਸਿਹਤ ਨਹੀਂ ਮਿਲੀ ਮੈਨੂੰ ਸ਼ਾਮ ਦੇ ਲੋਕਾਂ ਦੱਸਿਆ ਹੈ ਜ਼ਿੰਦਾਨ ਇੱਥੇ ਕਹਿੰਦੀ ਰਹਿੰਦਾ ਉਹ ਦਵਾ ਵੀ ਦਿੰਦਾ ਹੈ ਅਤੇ ਦੁਆ ਵੀ ਕਰਦਾ ਹੈ ਲੇਕਿਨ ਤੇਰੀ ਹਾਲਤ ਤੋਂ ਪਤਾ ਪਿਆ ਲੱਗਦਾ ਹੈ ਉਹਨਾਂ ਗਲਤ ਦੱਸਿਆ ਹੈ ਅਗਰ ਤੂੰ ਆਪ ਹਕੀਮ ਹੋਵੇਂ ਆ ਤਾਂ ਇੰਝ ਰਾਤ ਨਾ ਰੋਵੇਂ ਆ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਸੱਯਦ ਆਦਾ ਮੇਰਾ ਇਲਾਜ ਇਸ ਦੁਨੀਆਂ 'ਤੇ ਕੋਈ ਨਹੀਂ ਸ਼ਾਮ ਦੀ ਵਸਤੀ ਆਦੀ ਹੈ ਨਾਰਾਜ਼ ਨਾ ਹੋਵੇ ਤਾਂ ਦੱਸਾਂ ਨਾ ਤੇਰੀ ਬਿਮਾਰੀ ਦਾ ਨਾਮ ਕਿ ਸੱਯਦ ਆਦਾ ਮੇਰੀ ਬਿਮਾਰੀ ਦਾ ਨਾਮ ਗੈਰਤ ਹੈ ਇਹ ਆਦੀ ਕਿੱਥੋਂ ਲੱਗੀ ਹੈ ਸੱਯਦ ਆਦਾ ਬਾਜ਼ਾਰ 'ਚ ਸ਼ਾਮ ਦੀ ਵਸਤੀ ਆਦੀ ਕਿਵੇਂ ਲੱਗੀ ਹੈ ਰਾਤ ਰੋ ਕੇ ਆਉਂਦਾ ਬਾਜ਼ਾਰ 'ਚ ਫੁੱਫੀਆਂ ਅਤੇ ਮਾਵਾਂ ਬਗੈਰ ਚਾਦਰ ਦੇ ਤੁਰਦੀਆਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਬਾਬਾ ਮਾਂ ਹੁਸੈਨ ਦੀ ਰਾਜ਼ੀ ਹੋਣੇ ਮਾਂ ਹੁਸੈਨ ਦੀ ਰਾਜ਼ੀ ਹੋਣੇ ਮਾਂ ਹੁਸੈਨ ਦੀ ਰਾਜ਼ੀ ਹੋਣੇ ਹੁਸੈਨ ਰਾਜ਼ੀ ਹੋਣੇ ਅੱਲਾ ਜਾਣਦਾ ਹੈ ਹੱਥ ਬਣ ਕੇ ਆਦੀ ਹੈ ਤੇਰੀ ਹਾਲਤ ਤੋਂ ਪਤਾ ਪਿਆ ਲੱਗਦਾ ਹੈ ਤੂੰ ਬੇਜੁਰਮ ਕਹਿੰਦੇ ਬੇਜੁਰਮ ਕਹਿੰਦੀ ਦੀ ਦੁਆ ਅੱਲਾ ਰੱਦ ਨਹੀਂ ਕਰੇਂਦਾ ਦੁਆ ਮੰਗ ਮੇਰੀ ਧੀ ਨੂੰ ਸਿਹਤ ਮਿਲ ਵੰਨੇ ਉਸੇ ਦੋਮ ਤਿਓ ਅੱਜਾ ਸਜਾਦ ਮੌਲਾ ਹੱਥ ਨੰਨ ਉਠਾਏ ਬਾਬਾ ਜੀ ਇੱਕ ਬੱਚੀ ਦੌੜਦੀ ਹੋਈ ਉਸ ਸ਼ਾਮ ਦੀ ਵਸਤੀ ਦੇ ਕੋਲ ਆਈਏ ਹਕਲ ਮਾਰ ਕਾ ਦੀ ਦੁਆ ਨਾ ਮੰਗਾ ਧੀ ਮਰ ਗਈ ਇਹਨੇ ਹੱਥ ਬਣ ਕੇ ਆਦੀ ਕਹਿਦੀ ਤਕਲੀਫ ਨਾ ਕਰ ਮੇਰੀ ਧੀ ਮਰ ਗਈ ਏ ਅੱਲਾ ਜਾਣਦਾ ਇਮਾਮ ਦਾ ਸਲਾਮ ਕਰਕੇ ਬਾਬਾ ਜੀ ਸ਼ਾਮ ਦੀ ਵਸਤੀ ਟੁਰ ਪਈ ਜਿਵੇਂ 9 ਕਦਮਾਂ ਤਾਈਂ ਨਹੀਂ ਗਈ ਜਿਵੇਂ ਪਾਸੇ ਨਾਲ ਬਾਕਰ ਬੈਠਾ ਰੋਂਦਾ ਈ ਇੰਨੇ ਕੰਬਦੇ ਹੋਏ ਹੱਥ ਪਿਓ ਦੇ ਮੋਢੇ 'ਤੇ ਰੱਖੇ ਸੀ ਅਤੇ ਰੋ ਕੇ ਦੇ ਬਾਬਾ ਕਰਬਲਾ ਤੂੰ ਲੈ ਕੇ ਸ਼ਾਮ ਤਾਈਂ ਮੁਸਲਮਾਨਾਂ ਮੈਨੂੰ ਬਹੁ ਮਾਰਿਆ ਹੈ ਬਾਬਾ ਮੈਂ ਕੋਈ ਸਵਾਲ ਨਹੀਂ ਕੀਤਾ ਸਜਾਦ ਰਾਤ ਰੋ ਕੇ ਆਦਾ ਮੈਂ ਤਾਂ ਸਿੱਖਦਾ ਵਧਾਂ ਬਾਕਰ ਕੋਈ ਸ਼ਾਇਦ ਮੰਗੇ ਹੱਥ ਬਣ ਕੇ ਆਦਾ ਹੋਰ ਕੋਈ ਸ਼ਾਇਦ ਨਹੀਂ ਮੰਗਦਾ ਫੜ ਸਕਦਾ ਤੇ ਇਸ ਮਾਈ ਨੂੰ ਧੀ ਜੀਵਾ ਦੇ ਸੱਯਦ ਆਦਾ ਮਾਈ ਵਾਪਸ ਵੱਲ ਆ ਮਾਈ ਜ਼ਿੰਦਾਨ ਦੇ ਦਰਵਾਜ਼ੇ 'ਤੇ ਆਈਏ ਸੱਯਦ ਆਦਾ ਦੁਆ ਦੇ ਹੱਥ ਉਠਾ ਮੈਂ ਦੁਆ ਮੰਗਦਾ ਤੇਰੀ ਧੀ ਨੂੰ ਜ਼ਿੰਦਗੀ ਮਿਲ ਰਹੀ ਸੀ ਹੈਰਾਨ ਹੋ ਕੇ ਅਦੀ ਐਂ ਕਹਿਦੀ ਜਿਹੜੇ ਮਰ ਪੈਂਦੇ ਉਹ ਬਲਦੇ ਸੱਯਦ ਆਦਾ ਮੈਨੂੰ ਸੁਣਾਉਣ ਮੈਂ ਆਮ ਨਹੀਂ ਮੈਂ ਜ਼ਮਾਨੇ ਦਾ ਅਲੀ ਹਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਬਾਬਾ ਦੱਸਾਂ ਜਾਂ ਤੁਹਾਡੇ ਦਾਦੇ ਪਹਿਲੀ ਦੁਆ ਕਿਹੜੀ ਮੰਗੀ ਹੈ ਰਾਤ ਰੋ ਕੇ ਆਦਾ ਬੈਠਾ ਮੇਰਾ ਅੱਲਾ ਮੇਰੇ ਬਾਬੇ ਦੇ 13 ਜ਼ਰਬਾਂ ਦਾ ਵਾਸਤਾ ਹੀ
ਦੂਜੀ ਦੁਆ ਮੰਗੀ ਸੋ ਮੇਰੇ ਭੀਰਾਂ ਦੀ ਬਰਛੀ ਦਾ ਵਾਸਤਾ ਹੀ ਬਾਈ ਜਾਨ, ਤੀਜੀ ਦੁਆ ਮੰਗੀ ਸੋ ਮੇਰੇ ਚਾਚੇ ਦੇ ਬਾਜ਼ੂਆਂ ਦਾ ਵਾਸਤਾ ਹੀ ਬਾਬਾ ਜੀ, ਚੌਥੀ ਦੁਆ ਮੰਗੀ ਸੋ ਮੇਰੀਆਂ ਫੁੱਫੀਆਂ ਦੀ ਚਾਦਰ ਦਾ ਵਾਸਤਾ ਹੀ ਬਾਈ ਜਾਨ, ਦੁਆ ਮੰਗਦਾ ਹੈ ਮੰਗਦਾ ਹੈ, ਆਖਿਰ ਤਾਂ ਕੀ ਹੋ ਜਾਈ ਦੁਆ ਮੰਗੀਏ, ਸ਼ਾਮ ਦੀ ਨਗਰੀ ਹਲ ਗਈਏ, ਰਾਤ ਰੋ ਕੇ ਆਦਾ ਬੈਠਾ ਮੇਰਾ ਅੱਲਾ ਮੇਰੀ ਡਾਡੀ ਦੇ ਖਾਲੀ ਵੱਲਣ ਦਾ ਵਾਸਤਾ। ਖੁਸ਼ੀਆਂ ਦਾ ਸਮਾਂ ਆਈ, ਕਿਸੇ ਔਰਤ ਨੂੰ ਨਹੀਂ ਮਿਲੀ, ਸਿੱਧੀ ਆਪਣੀ ਧੀ ਦੇ ਕੋਲ ਆਈਏ, ਧੀ ਦੇ ਗੱਲ ਚ ਬਾਹੀਂ ਪਾ ਕੇ ਇੱਕ ਵਾਰੀ ਤਾਂ ਰੱਜ ਰੁਨੀ ਹੈ ਸ਼ਾਮ ਦੀ ਵਸਦੀ, ਤੇ ਪਹਿਲੀ ਪਹਿਲੀ ਗੱਲ ਪੁੱਛੀ ਤੂੰ ਤਾਂ ਤੁਰ ਗਈਆਂ ਮੈਂ ਮਰ ਗਈਆਂ ਮੈਂ, ਜ਼ਿੰਦਗੀ ਕਿਵੇਂ ਮਿਲੀ ਹੈ ਆਦੀ ਅੰਮਾ। ਚੌਥੇ ਅਸਮਾਨ ਤੇ ਮਲਕ ਮੇਰਾ ਰੂਹ ਲਈ ਵੇਂਦਾ ਈ, ਸਾਹਮਣੇ ਇੱਕ ਨੂਰਾਨੀ ਚਿਹਰੇ ਵਾਲਾ ਆਇਆ ਹੈ ਜੈ ਮੇਰੀ ਜ਼ਿੰਦਗੀ ਵਲਾਈ ਹੈ ਮਾਂ ਦੀਨੋ, ਆਦੀ ਨੂਰਾਨੀ ਚਿਹਰੇ ਵਾਲਾ ਮਿਲ ਵੰਨੇ ਸੁਜਾਣ ਕਿਸੇ ਆਦੀ ਅੰਮਾ, ਹੋ ਨਹੀਂ ਸਕਦਾ ਉਹ ਮੇਰਾ ਏਡਾ ਵੱਡਾ ਮੋਸੇ ਨੇ ਜੈ ਮੈਨੂੰ ਜ਼ਿੰਦਗੀ ਵਲਵਾ ਦਿੱਤੀ ਹੈ ਮੈਂ ਸੁਜਾਣ ਨਾ ਸਕਦਾ। ਮਾਂ ਧੀ ਦੇ ਪਾਸ ਦੇ ਕੇ ਆਦੀ ਇੱਕ ਨਿਸ਼ਾਨੀ ਦੱਸ, ਆਦੀ ਪਹਿਲੀ ਨਿਸ਼ਾਨੀ ਹੈ ਉਹਦੇ ਗੱਲ ਚ ਤੋਖਾ, ਦੂਜੀ ਨਿਸ਼ਾਨੀ ਹੈ ਉਹਦੇ ਪੈਰ ਬੇੜੀਆਂ, ਤੀਜੀ ਨਿਸ਼ਾਨੀ ਹੈ ਹੱਥ ਬੱਧੇ ਹੋਇਆ ਜ਼ਖਮੀ ਬੋਈ, ਅਗਲੀ ਨਿਸ਼ਾਨੀ ਹੈ ਕਾਇਨਾਤ ਜਿਹੜਾ ਦੁਖੀ ਬੰਦਾ ਹੋਵੇ ਜਿਤਨੀਆਂ ਤਕਲੀਫਾਂ ਹਰ ਕੋਈ ਪਾਣੀ ਰੋਂਦਾ ਹੈ, ਉਹ ਕੋਈ ਐਡਾ ਦੁਖੀ ਆਈ ਜਿਹੜਾ ਖੂਨ ਵਧਾ ਰੋਂਦਾ ਹੈ। ਅੱਲਾ ਜਾਣਦਾ ਹੈ ਧੀ ਦਾ ਹੱਥ ਨਪ ਕੇ ਬਾਬਾ ਜੀ ਤੁਰ ਪਈ, ਅੱਜ ਨੌ ਕਦਮ ਜ਼ਿੰਦਾਨ ਦੂਰ ਆਈ, ਸੱਜਾ ਤੇ ਦੀਦ ਪਈ ਹੈ ਬੱਚੀ ਦੀ, ਜ਼ਮੀਨ ਤੇ ਜਾਣ ਪਈ ਆਦੀ ਭੁੱਲਦੀ ਨਹੀਂ ਉਹ ਤੰਗੇ ਜੈ ਮੇਰੀ ਜ਼ਿੰਦਗੀ ਬਣਾਈ। ਅੱਲਾ ਜਾਣਦਾ ਜ਼ਿੰਦਾਨ ਦੇ ਦਰਵਾਜ਼ੇ ਤੇ ਆ ਬੈਠੀ, ਹੱਥ ਬਣ ਕੇ ਆਦੀ ਕਹਿੰਦੀ ਮੈਂ ਤੇਰਾ ਸ਼ੁਕਰੀਆ ਅਦਾ ਕਰਨ ਆਈ ਹਾਂ, ਨਾਲੇ ਇੱਕ ਗੱਲ ਪੁੱਛਣ ਆਈ ਹਾਂ, ਸਈਆ ਦਾਦਾ ਕੇ ਪੁੱਛਣਾ ਚਾਹੁੰਦੀ ਹੈ, ਰੁਨੀ ਹੈ ਸ਼ਾਮ ਦੀ ਵਸਤੀ ਤੇ ਰੋ ਕੇ ਆਦੀ ਹੈ, ਨਹੀਂ ਮੈਂ ਸ਼ਰਦਾਈ ਮੈਂ ਭੁੱਲ ਸਕਦੀ ਜਿਹੜੀ ਮਿੰਨਤ ਕਨੀਜ਼ ਤੇ ਲਾਈ ਹੈ, ਉਹ ਜੇ ਸਾਡੀਆਂ ਜ਼ਿੰਦਾ ਕਰ ਸਕਦਾ ਗੱਲ ਆਪਣੀ ਕਿਉਂ ਨਫ਼ਰੈ। ਸਾਡੀਆਂ ਜ਼ਿੰਦਾ ਕਰ ਸਕਦਾ ਉਹ ਕੱਲ ਆਪਣੀ ਕਿਉਂ ਦੱਸੈ। ਸ਼ਰਤਾਈ ਮੈਂ ਭੁੱਲ ਸਕਦੀ ਤੇ ਜਿਹੜੀ ਮਿੰਨਤ ਕਨੀ ਤੇ ਲਾਈ, ਤੇ ਜੇ ਸਾਡੀਆਂ ਜ਼ਿੰਦਾ ਕਰ ਸਕਦਾ ਗੱਲ ਆਪਣੀ ਕਿਉਂ ਦੱਸੈ। ਕੜੀਆਂ ਮੈਂ
ਚੁੱਕੀ ਮੈਂ ਭੈਣ ਦੀ ਗਵਾਰੇ
ਸੁਮਦਾ ਮੈਂ ਉਜੜੀ ਤੇਰਾ ਤਰੋਵਣ ਵਾਲਾ ਚੁੰਮਦਾ ਮੈਂ ਉਜੜੀ ਦੇਵਾਰਤ ਰੋਵਣ ਵਾਲਾ ਜਿੰਦਾ ਨਹੀਂ ਅਜੇ ਮਿਲਿਆ ਜਿਹਦੀ ਛੱਤ ਕੋਈ ਨਹੀਂ ਸੂਰਜ ਉੱਭ ਰਿਹਾ ਤੇ ਧੁੱਪ ਚੜ੍ਹਿਆ ਦੋਵੇਂ ਪਿਓ ਪੁੱਤਰ ਉਸ ਦੀਵਾਰ ਦੇ ਸਾਏ ਤਲੇ ਵੱਜ ਬਹਿੰਦੇ ਹਨ ਤੇ ਜਦੋਂ ਸੂਰਜ ਢਲਦਾ ਹੈ ਵਤ ਉਸ ਦੀਵਾਰ ਦੇ ਸਾਏ ਤਲੇ ਪਰਚਾਵਣ ਤਾਂ ਆਉਂਦਾ ਕੋਈ ਨਹੀਂ ਬਾਬਾ ਜੀ ਸਾਰਾ ਸਾਰਾ ਦਿਨ ਪਿਓ ਪੁੱਤਰ ਇੱਕ ਬਹਿ ਨੂੰ ਬਹਿ ਕੇ ਪਰਚਾਉਂਦੇ ਹਨ ਅੱਲਾ ਜਾਣਦਾ ਹੈ ਇੱਕ ਦਿਨ ਉਸ ਦੀਵਾਰ ਦੇ ਸਾਏ ਤਲੇ ਬਹਿ ਕੇ ਕਰਬਲਾ ਤੋਂ ਲੈ ਕੇ ਸ਼ਾਮ ਤਾਈਂ ਜਿਤਨੇ ਨੁਕਸਾਨ ਹੋਏ ਉਹਨਾਂ ਨੁਕਸਾਨਾਂ ਨੂੰ ਦੋਵੇਂ ਪਿਓ ਪੁੱਤਰ ਗਿਣ ਕੇ ਪਹਿਰਾਉਂਦੇ ਹਨ ਮੈਂ ਬਿਸਮਿਲਾ ਕਰਾਂ ਸੈਣ ਰਾਜ਼ੀ ਹੁਣੇ ਇੱਕ ਸ਼ਾਮ ਦੀ ਵਸਦੀ ਔਰਤ ਜ਼ਿੰਦਾਨ ਦੇ ਦਰਵਾਜ਼ੇ 'ਤੇ ਆ ਖੜੀ ਹੈ ਬਾਬਾ ਜੀ ਦੋਵੇਂ ਹੱਥ ਮੱਥੇ 'ਤੇ ਰੱਖ ਕੇ ਆਦੀ ਕਹਿੰਦੀ ਮੇਰਾ ਸਲਾਮ ਹੋਵੇ ਇੰਝ ਰੱਤ ਭਰੀਆਂ ਅੱਖਾਂ ਸਾਫ਼ ਕਰਕੇ ਆਦਾ ਮਾਈ ਮੇਰੇ ਹੀ ਸਲਾਮ ਹੋਵੇ ਸੱਯਦ ਆਦਾ ਮਾਈ ਕਿਵੇਂ ਆਈ ਹੱਥ ਬਣ ਕੇ ਆਦੀਏ ਇੱਕ ਹਸਰਤ ਲੈ ਆਈਆਂ ਸਵਾਲਣ ਬਣ ਕੇ ਆਈਆਂ ਰਾਤ ਰੋ ਕੇ ਆਦਾ ਸੋਚ ਕੇ ਸਵਾਲ ਕਰੇ ਮਦੀਨਾ ਨਹੀਂ ਇਹ ਸ਼ਾਮ ਹੈ ਮੈਂ ਬਿਸਮਿਲਾ ਕਰਾਂ ਆਦੀ ਇਹ ਮੰਗਦੀ ਕੁਝ ਨਹੀਂ ਮੇਰੀ 7 ਸਾਲ ਦੀ ਇੱਕ ਬੇਟੀ ਹੈ ਜਿਹੜੀ ਮੁੱਦਤ ਤੋਂ ਬਿਮਾਰ ਹੈ ਮੈਂ ਬੜੇ ਇਲਾਜ ਕਰਵਾਏ ਹੁਣ ਸਿਹਤ ਨਹੀਂ ਮਿਲੀ ਮੈਨੂੰ ਸ਼ਾਮ ਦੇ ਲੋਕਾਂ ਦੱਸਿਆ ਹੈ ਜ਼ਿੰਦਾਨ ਇੱਥੇ ਕਹਿੰਦੀ ਰਹਿੰਦਾ ਉਹ ਦਵਾ ਵੀ ਦਿੰਦਾ ਹੈ ਅਤੇ ਦੁਆ ਵੀ ਕਰਦਾ ਹੈ ਲੇਕਿਨ ਤੇਰੀ ਹਾਲਤ ਤੋਂ ਪਤਾ ਪਿਆ ਲੱਗਦਾ ਹੈ ਉਹਨਾਂ ਗਲਤ ਦੱਸਿਆ ਹੈ ਅਗਰ ਤੂੰ ਆਪ ਹਕੀਮ ਹੋਵੇਂ ਆ ਤਾਂ ਇੰਝ ਰਾਤ ਨਾ ਰੋਵੇਂ ਆ ਮੈਂ ਬਿਸਮਿਲਾ ਕਰਾਂ ਸੱਯਦ ਦਾਦਾ ਮੇਰਾ ਇਲਾਜ ਇਸ ਦੁਨੀਆਂ 'ਤੇ ਕੋਈ ਨਹੀਂ ਸ਼ਾਮ ਦੀ ਵਸਦੀ ਆਦੀ ਹੈ ਨਰਾਲ ਨਾ ਹੋਵੇ ਤਾਂ ਦੱਸਾਂ ਨਾ ਤੇਰੀ ਬਿਮਾਰੀ ਦਾ ਨਾਮ ਕੇ ਸੱਯਦ ਦਾਦਾ ਮੇਰੀ ਬਿਮਾਰੀ ਦਾ ਨਾਮ ਗੈਰਤ ਹੈ ਇਹ ਆਦੀ ਕਿੱਥੋਂ ਲੱਗੀ ਹੈ ਸੱਯਦ ਦਾਦਾ ਬਾਜ਼ਾਰ 'ਚ ਸ਼ਾਮ ਦੀ ਵਸਦੀ ਆਦੀ ਹੈ ਕਿਵੇਂ ਲੱਗੀ ਹੈ ਰਾਤ ਰੋ ਕੇ ਆਉਂਦਾ ਬਾਜ਼ਾਰ 'ਚ ਫੁੱਫੀਆਂ ਅਤੇ ਮਾਵਾਂ ਬਗੈਰ ਚਾਦਰ ਦੇ ਟੁਰਦੀਆਂ ਮੈਂ ਬਿਸਮਿਲਾ ਕਰਾਂ ਬਾਬਾ ਮਾਂ ਹੁਸੈਨ ਦੀ ਰਾਜ਼ੀ ਹੋਣੇ ਸੈਨ ਰਾਜ਼ੀ ਹੋਣੇ ਅੱਲਾ ਜਾਣਦਾ ਹੈ ਹੱਥ ਬਣ ਕੇ ਆਦੀ ਹੈ ਤੇਰੀ ਹਾਲਤ ਤੋਂ ਪਤਾ ਪਿਆ ਲੱਗਦਾ ਹੈ ਤੂੰ ਬੇਜੁਰਮ ਕਹਿੰਦੀ ਦੀ ਦੁਆ ਅੱਲਾ ਰੱਦ ਨਹੀਂ ਕਰੇਂਦਾ ਦੁਆ ਮੰਗ ਮੇਰੀ ਧੀ ਨੂੰ ਸਿਹਤ ਮਿਲ ਵੰਜੇ ਉਸੇ ਦੋਮ ਤਿਉ ਅੱਜਾਂ ਸਜਾਦ ਮੌਲਾ ਹੱਥ ਨੰਨ ਉਠਾਏ ਬਾਬਾ ਜੀ ਇੱਕ ਬੱਚੀ ਦੌੜਦੀ ਹੋਈ ਉਸ ਸ਼ਾਮ ਦੀ ਵਸਦੀ ਦੇ ਕੋਲ ਆਈਏ ਹਕਲ ਮਾਰਕਾ ਦੀ ਦੁਆ ਨਾ ਮੰਗਾ ਧੀ ਮਰ ਗਈਏ ਇਹਨੇ ਹੱਥ ਬਣ ਕੇ ਆਦੀ ਕਹਿਦੀ ਤਕਲੀਫ ਨਾ ਕਰ ਮੇਰੀ ਧੀ ਮਰ ਗਈਏ ਅੱਲਾ ਜਾਣਦਾ ਇਮਾਮ ਦਾ ਸਲਾਮ ਕਰਕੇ ਬਾਬਾ ਜੀ ਸ਼ਾਮ ਦੀ ਵਸਦੀ ਟੁਰ ਪਈ ਜਿਵੇਂ 9 ਕਦਮਾਂ ਤਾਈਂ ਨਹੀਂ ਗਈ ਜਿਵੇਂ ਪਾਸੇ ਨਾਲ ਬਾਕਰ ਬੈਠਾ ਰਹਿੰਦਾ ਹੈ
ਇੰਨੇ ਕੰਬਦੇ ਹੋਏ ਹੱਥ ਪਿਓ ਦੇ ਮੋਢੇ 'ਤੇ ਰੱਖੇ ਸੀ ਅਤੇ ਰੋ ਕੇ ਤਾਂ ਬਾਬਾ ਕਰਬਲਾ ਤੂੰ ਲੈ ਕੇ ਸ਼ਾਮ ਤਾਈਂ ਮੁਸਲਮਾਨਾਂ ਮੈਨੂੰ ਬਹੁ ਮਾਰਿਆ ਹੈ। ਬਾਬਾ ਮੈਂ ਕੋਈ ਸਵਾਲ ਨਹੀਂ ਕੀਤਾ। ਸਜਾਦ ਰਤ ਰੋ ਕੇ ਆਦਾ ਮੈਂ ਤਾਂ ਸਿੱਖਦਾ ਵਧਾਂ ਬਾਕਰ ਕੋਈ ਸ਼ਾਇਦ ਮੰਗੇ ਹੱਥ ਬਣ ਕੇ ਆਦਾ ਹੋਰ ਕੋਈ ਸ਼ਾਇਦ ਨਹੀਂ ਮੰਗਦਾ ਫੜ ਸਕਦਾ ਤੇ ਇਸ ਮਾਈ ਨੂੰ ਧੀ ਜੀਵਾ ਦੇ। ਸੈਯਦ ਆਦਾ ਮਾਈ ਵਾਪਸ ਵਾਲਾ ਮਾਈ ਜ਼ਿੰਦਾਨ ਦੇ ਦਰਵਾਜ਼ੇ 'ਤੇ ਆਈਏ ਸੈਯਦ ਆਦਾ ਦੁਆ ਦੇ ਹੱਥ ਉਠਾ ਮੈਂ ਦੁਆ ਮੰਗਦਾ ਤੇਰੀ ਧੀ ਨੂੰ ਜ਼ਿੰਦਗੀ ਮਿਲ ਗਈ ਸੀ। ਹੈਰਾਨ ਹੋ ਕੇ ਅਦੀ ਐਂ ਕਹਿਦੀ ਜਿਹੜੇ ਮਰ ਪੈਂਦੇ ਨੇ ਉਹ ਬਲਦੇ ਨੇ। ਸੈਯਦ ਅਦਾ ਮੈਨੂੰ ਸੁਣਾਉਣ ਮੈਂ ਆਮ ਨਹੀਂ ਮੈਂ ਜ਼ਮਾਨੇ ਦਾ ਅਲੀ ਹਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ। ਬਾਬਾ ਦੱਸਾਂਗਾ ਤੁਹਾਡੇ ਡਾਡੇ ਪਹਿਲੀ ਦੁਆ ਕਿਹੜੀ ਮੰਗੀਏ ਰਾਤ ਰੋ ਕੇ ਅਦਾ ਬੈਠਾ ਮੇਰਾ ਅੱਲਾ ਮੇਰੇ ਬਾਬੇ ਦੇ 13 ਜ਼ਰਬਾਂ ਦਾ ਵਾਸਤਾ ਹੀ। ਦੂਜੀ ਦੁਆ ਮੰਗੀ ਸੁ ਮੇਰੇ ਭੀਰਾਂ ਦੀ ਬਰਛੀ ਦਾ ਵਾਸਤਾ ਹੀ। ਭਾਈ ਜਾਨ ਤੀਜੀ ਦੁਆ ਮੰਗੀ ਸੁ ਮੇਰੇ ਚਾਚੇ ਦੇ ਬਾਜ਼ੂਆਂ ਦਾ ਵਾਸਤਾ ਹੀ। ਬਾਬਾ ਜੀ ਚੌਥੀ ਦੁਆ ਮੰਗੀ ਸੁ ਮੇਰੀਆਂ ਫੁੱਫੀਆਂ ਦੀ ਚਾਦਰ ਦਾ ਵਾਸਤਾ ਹੀ। ਭਾਈ ਜਾਨ ਦੁਆ ਮੰਗਦਾ ਹੈ ਮੰਗਦਾ ਹੈ ਆਖਿਰ ਤਾਂ ਕੀ ਹੋ ਜਾਈ ਦੁਆ ਮੰਗੀਏ ਸ਼ਾਮ ਦੀ ਨਗਰੀ ਹਲ ਗਈਏ ਰਾਤ ਰੋ ਕੇ ਆਦਾ ਬੈਠਾ ਮੇਰਾ ਅੱਲਾ ਮੇਰੀ ਡਾਡੀ ਦੇ ਖਾਲੀ ਵੱਲਣ ਦਾ ਵਾਸਤਾ। ਸੁਭਾਨ ਸੁਭਾਨ ਅੱਲਾ ਸੈਯਦ ਦਾ ਮਾਈ ਟੋਰਵਾਨ ਤੇਰੀ ਧੀ ਨੂੰ ਜ਼ਿੰਦਗੀ ਮਿਲ ਗਈਏ। ਉਬਾਲੇ ਕਦਮ ਚਾਹੀਦੀ ਹੋਈ ਬਾਬਾ ਜੀ ਆਪਣੇ ਵਿਹੜੇ ਚ ਆਈਏ ਜਿੱਥਾਂ ਮੌਤ ਦਾ ਮੰਜ਼ਰ ਆਈ ਉੱਥੇ ਖੁਸ਼ੀਆਂ ਦਾ ਸਮਾਂ ਆਈ। ਕਿਸੇ ਔਰਤ ਨੂੰ ਨਹੀਂ ਮਿਲੀ ਸਿੱਧੀ ਆਪਣੇ ਧੀ ਦੇ ਕੋਲ ਆਈਏ ਧੀ ਦੇ ਗੱਲ 'ਚ ਬਾਹੀਂ ਪਾ ਕੇ ਇੱਕ ਵਾਰੀ ਤਾਂ ਰੱਜ ਰੁੰਨੀ ਹੈ ਸ਼ਾਮ ਦੀ ਵਸਦੀ ਅਤੇ ਪਹਿਲੀ ਪਹਿਲੀ ਗੱਲ ਪੁੱਛੀ ਤੂੰ ਤਾਂ ਤੁਰ ਗਈਆਂ ਮੈਂ ਮਰ ਗਈਆਂ ਮੈਂ ਜ਼ਿੰਦਗੀ ਕਿਵੇਂ ਮਿਲੀ ਹੈ। ਆਦੀ ਅੰਮਾ ਚੌਥੇ ਅਸਮਾਨ 'ਤੇ ਮਲਕ ਮੇਰਾ ਰੂਹ ਲਈ ਵੇਂਦਾ ਹੀ ਸਾਹਮਣੇ ਇੱਕ ਨੂਰਾਨੀ ਚਿਹਰੇ ਵਾਲਾ ਆਇਆ ਹੈ ਜੈ ਮੇਰੀ ਜ਼ਿੰਦਗੀ ਵੱਲਾਈ ਹੈ ਮਾਂ ਦੀਨੋ ਆਦੀ ਨੂਰਾਨੀ ਚਿਹਰੇ ਵਾਲਾ ਮਿਲ ਵੰਨੇ ਸੁਜਾਣ ਕਿਸੇ ਆਦੀ ਅੰਮਾ ਹੋ ਨਹੀਂ ਸਕਦਾ ਉਹ ਮੇਰਾ ਐਡਾ ਵੱਡਾ ਮੋਸੇ ਨੇ ਜੈ ਮੈਨੂੰ ਜ਼ਿੰਦਗੀ ਵਲਵਾ ਦਿੱਤੀ ਹੈ ਮੈਂ ਸੁਜਾਣ ਨਾ ਸਕਦਾ। ਮਾਂ ਧੀ ਦੇ ਪਾਸ ਦੇ ਕੇ ਆਦੀ ਇੱਕ ਨਿਸ਼ਾਨੀ ਦੱਸ ਆਦੀ ਪਹਿਲੀ ਨਿਸ਼ਾਨੀ ਹੈ ਉਹਦੇ ਗੱਲ 'ਚ ਤੋਖਾ ਦੂਜੀ ਨਿਸ਼ਾਨੀ ਹੈ ਉਹਦੇ ਪੈਰ ਬੇੜੀਆਂ ਤੀਜੀ ਨਿਸ਼ਾਨੀ ਹੈ ਹੱਥ ਬੱਧੇ ਹੋਇਆ ਜ਼ਖਮੀ ਬੋਈ ਅਗਲੀ ਨਿਸ਼ਾਨੀ ਹੈ ਕਾਇਨਾਤ ਜਿਹੜਾ ਦੁਖੀ ਬੰਦਾ ਹੋਵੇ ਜਿਤਨੀਆਂ ਤਕਲੀਫਾਂ ਹਰ ਕੋਈ ਪਾਣੀ ਰੋਂਦਾ ਹੈ ਉਹ ਕੋਈ ਐਡਾ ਦੁਖੀ ਆਈ ਜਿਹੜਾ ਖੂਨ ਵਧਾ ਰੋਂਦਾ ਹੈ। ਅੱਲਾ ਜਾਣਦਾ ਹੈ ਧੀ ਦਾ ਹੱਥ ਨੱਪ ਕੇ ਬਾਬਾ ਜੀ ਤੁਰ ਪਈ ਅੱਜ ਨੌ ਕਦਮ ਜ਼ਿੰਦਾਨ ਦੂਰ ਆਈ ਸੱਜਾ ਤੇ ਦੀਦ ਪਈ ਹੈ ਬੱਚੀ ਦੀ ਜ਼ਮੀਨ ਤੇ ਜਾਣ ਪਈ ਆਦੀ ਭੁੱਲਦੀ ਨਹੀਂ ਇਹ ਉਹ ਤੰਗੇ ਜੈ ਮੇਰੀ ਜ਼ਿੰਦਗੀ ਬਲਾਈ। ਅੱਲਾ ਜਾਣਦਾ ਜ਼ਿੰਦਾਨ ਦੇ ਦਰਵਾਜ਼ੇ ਤੇ ਆ ਬੈਠੀ ਹੱਥ ਬਣ ਕੇ ਆਦੀ ਕਹਿੰਦੀ ਮੈਂ ਤੇਰਾ ਸ਼ੁਕਰੀਆ ਅਦਾ ਕਰਨਾ ਹੀ ਆ ਨਾਲੇ ਇੱਕ ਗੱਲ ਪੁੱਛਣਾ ਹੀ ਆ ਸਈਆ ਦਾਦਾ ਕੇ ਪੁੱਛਣਾ ਚਾਹੁੰਦੀ ਹੈ ਰੁੰਨੀ ਹੈ ਸ਼ਾਮ ਦੀ ਵਸਤੀ ਤੇ ਰੋ ਕੇ ਆਦੀ ਹੈ ਨਹੀਂ ਮੈਂ ਸ਼ਰਦਾਈ ਮੈਂ ਭੁੱਲ ਸਕਦੀ ਜਿਹੜੀ ਮਿੰਨਤ ਕਨੀਜ਼ ਤੇ ਲਾਈ ਹੈ ਉਹ ਜੇ ਸਾਡੀਆਂ ਜ਼ਿੰਦਾ ਕਰ ਸਕਦਾ ਹੈ ਗੱਲ ਆਪਣੀ ਕਿਉਂ ਨਫ਼ਰਤ ਸਾਡੀਆਂ ਜ਼ਿੰਦਾ ਕਰ ਸਕਦਾ ਉਹ ਕੱਲ ਆਪਣੀ ਕਿਉਂ ਦਫਾ ਕੜੀਆਂ ਵਿੱਚ
ਵਿੱਚ ਕਿਵੇਂ ਭੈਣ ਦੀ ਕਬਾਰ ਨਹੀਂ ਮੈਂ ਸ਼ਰਤਾਂ ਹੀ ਮੈਂ ਭੁੱਲ ਸਕਦੀ ਤੇ ਜਿਹੜੀ ਮਿੰਨਤ ਕਰਨੀ ਇਸ ਤੇ ਲਾਈ ਤੇ ਜੇ ਸਾਡੀਆਂ ਜ਼ਿੰਦਾ ਕਰ ਸਕਦਾ ਗੱਲ ਆਪਣੀ ਕਿਉਂ ਦੱਸਦਾ ਕੜੀਆਂ ਮੈਂ ਚੁੱਕੀ ਮੈਂ ਭੈਣ ਦੀ ਕਬਾਰ ਮੁਰਕੇ ਦੀ ਅਜ਼ਮਤ ਪੁੱਛਣੀਆਂ ਹੀ ਤਾਂ ਬਸਤੀ ਰੱਤ ਅਲੀ ਦੇ ਜ਼ਮਾਨੇ ਪੁੱਛੇ ਜਿੱਦਾਂ ਇੱਕ ਹੀ ਰਮਜ਼ਾਨ ਨਾਲ ਰਾਤੀ ਪਿਓ ਧੀ ਨੂੰ ਸਦਵਾਇਆ ਆਪਣੇ ਹੁਜਰੇ ਤੋਂ ਲੈ ਕੇ ਬਾਬੇ ਦੇ ਦਰਵਾਜ਼ੇ ਤਾਈਂ ਭੈਣਾਂ ਦੇ ਅਗਲੋਂ ਟੁਰੀ ਹੈ ਦਰਵਾਜ਼ਾ ਨੇੜੇ ਆਇਆ ਛੋਟੀ ਭੈਣ ਆਦੀਏ ਤੂੰ ਅਗਲੋਂ ਦੁਆ ਮੈਂ ਪਿੱਛੋਂ ਟੁਰਦੀ ਆ ਆਦੀਏ ਥੱਕ ਪਈਏ ਆਦੀਏ ਥੱਕੀ ਕੋਈ ਨਾ ਮੈਂ ਵੀ ਪਰਦਾ ਦਾਰਾ ਮੇਰੇ ਬਾਬੇ ਨੂੰ ਕਾਹਦਾ ਪਤਾ ਹੀ ਕੋਈ ਨਹੀਂ ਮੁਰਕੇ ਦੀ ਅਜ਼ਮਤ ਪੁੱਛਣੀਆਂ ਹੀ ਤਾਂ ਹੁਸੈਨ ਤੋਂ ਪੁੱਛ ਜਦਾਂ ਦਾਮੀਆਂ ਲੈਂਦੇ ਅਕਬਰ ਘੋੜੇ ਤੋਂ ਲੱਥੇ ਉਮਰ ਸਾਦ ਕਮੀਨਾ ਸਿਪਾਹੀਆਂ ਨੂੰ ਆਉਂਦਾ ਅਕਬਰ ਦੀ ਲਾਸ਼ ਚਾ ਕੇ ਮੇਰੇ ਖੈਮੇ ਚ ਗਹਿੰਦਾ ਜਦੋਂ ਲਾਸ਼ ਖੈਮੇ ਗਹਿੰਦਾ ਜ਼ਾਲ ਮੂੰਹ ਤੋਂ ਨਕਾਬ ਹਟਾਇਆ ਸਿਪਾਹੀਆਂ ਨੂੰ ਆਉਂਦਾ ਇਹ ਤਾਂ ਅਕਬਰ ਨਹੀਂ ਇਹ ਮੁਹੰਮਦ ਕਤਲ ਹੋ ਗਿਆ ਤੇ ਜਿੱਦਾਂ ਹੁਸੈਨ ਰੋ ਕਿਆ ਦਖਲਾ ਜ਼ਾਲਮ ਮੈਂ ਸਦੀ ਕਤਲ ਕੁਬਰਾ ਮਾਂ ਦਾ ਪੁੱਤਰ